ਅਸਲਾਮ ਅਲੈਕੁਮ ਜੀ ਐਂਡ ਸਤਿ ਸ਼੍ਰੀ ਅਕਾਲ, ਨਮਸਕਾਰ ਐਂਡ ਅਦਾਬ। ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਮੈਂ ਅੱਜ ਤੁਹਾਡਾ ਬਾਬਾ ਪਹੁੰਚਿਆ ਹੈ ਪਿਸ਼ਾਵਰ ਦੇ ਅੰਦਰ, ਔਰ ਮੇਰੇ ਨਾਲ ਨੇ ਮਨਮੋਹਨ ਸਿੰਘ ਜੀ। ਫਤਿਹ ਬੁਲਾਓਵਿਰ ਜੀ, ਪਹਿਲੇ ਤਾਂ ਸਭ ਤੋਂ ਗੁਰੂ ਪਿਆਰੀ ਸੰਗਤ ਜੀ, ਇਹ ਮੇਰੇ ਸਾਡੇ ਵੀਰ ਜਿਹੜੇ ਨੇ ਸਰਦਾਰ ਨਰਿੰਦਰ ਸਿੰਘ ਪਿਸ਼ਾਵਰੀ ਜਿਹੜੇ ਨੇ, ਜਿਨ੍ਹਾਂ ਦੀ ਸ਼ੋਪ ਅਕਸਰ ਮੈਂ ਤੁਹਾਨੂੰ ਦਿਖਾਉਂਦਾ ਹੁੰਦਾ ਵਾਂ ਬਰੀਮਾਮ ਦੇ ਵਿੱਚ, ਇਸਲਾਮਾਬਾਦ ਦੇ ਅੰਦਰ। ਇਹ ਉਹਨਾਂ ਦੇ ਛੋਟੇ ਭਾਈ ਨੇ, ਇਹਨਾਂ ਨੂੰ ਮੋਹਨੀ ਸਿੰਘ ਵੀ ਪਿਆਰ ਨਾਲ ਕਿਹਾ ਜਾਂਦਾ। ਇਹ ਮੈਨੂੰ ਰਾਹ ਚੱਲਦੇ ਹੋਏ, ਪਤਾ ਨਹੀਂ ਪਾਕਿਸਤਾਨ ਵਿੱਚ ਮੈਨੂੰ ਰਾਹ ਚੱਲਦੇ ਹੋਏ ਸਾਰੇ ਸਰਦਾਰ ਹੀ ਮਿਲਦੇ ਨੇ। ਮੈਂ ਕਹਾਂਗਾ ਕਿ ਮੇਰੇ ਵੀਰਾਂ ਨਾਲ ਮੇਰਾ ਪਿਆਰ ਹੈ, ਇਸ ਵਾਸਤੇ ਜਿੱਥੇ ਜਿੱਥੇ ਜਾਣਾ ਮੈਨੂੰ ਉੱਥੇ ਕੋਈ ਨਾ ਕੋਈ ਸਰਦਾਰ ਮਿਲ ਜਾਂਦਾ। ਅਤੇ ਅਸੀਂ ਅੱਜ ਦਿਖਾਉਣ ਲਈ ਜਾ ਰਹੇ ਹਾਂ ਵੀਰ ਜੀ, ਕੀ ਦਿਖਾਉਣ ਲਈ ਜਾ ਰਹੇ ਹਾਂ ਜ਼ਰਾ ਤੁਸੀਂ ਖੁਦ ਦੱਸੋ। ਫਿਲਮ ਸਟਾਰ ਸ਼ਾਹਰੁਖ ਖਾਨ ਕਾ ਘਰ, ਯਹਾਂ ਪੇ ਜੋ ਪੁਰਾਣਾ ਘਰ ਹੈ ਉਨਕਾ, ਮੁਹੱਲਾ ਔਰ ਗਲੀ ਸਭ ਬਤਾ ਦੇ। ਸ਼ਾਹਵਲੀ ਕਤਾਲ ਆਤਾ ਹੈ ਔਰ ਕਿਸਾ ਖਵਾਨੀ ਕਾ ਬਾਜ਼ਾਰ ਆਤਾ ਹੈ ਯਹਾਂ ਪੇ, ਤੋ ਯੇ ਉਨਕਾ ਪੁਰਾਣਾ ਘਰ ਹੈ, ਯਹਾਂ ਪੇ ਅਭੀ ਉਨਕੀ ਕਜ਼ਨ ਰਹਿਤੀ ਹੈ, ਤੋ ਸਾਹਮਣੇ ਹੀ ਖੁਦਾਦਾਦ ਮੁਹੱਲੇ ਮੇਂ ਦਲੀਪ ਕੁਮਾਰ ਕਾ ਵੀ ਘਰ ਹੈ। ਜੀ ਅਸੀਂ ਅੱਜ ਇਹਨਾਂ ਨਾਲ ਮਿਲ ਕੇ, ਮੋਹਨ ਸਿੰਘ ਭਾਈ ਨਾਲ ਅਸੀਂ ਮਿਲ ਕੇ ਤੁਹਾਨੂੰ ਦਿਖਾਵਾਂਗੇ ਦੋ ਘਰ, ਦਿਖਾਵਾਂਗੇ ਦੋ ਫਿਲਮ ਇੰਡਸਟਰੀ ਬਾਲੀਵੁੱਡ ਦੇ ਉੱਤੇ ਰਾਜ ਕਰਨ ਵਾਲੇ ਜਿਹੜੇ ਨੇ, ਦੋ ਕਹਿ ਲਵੋ ਤੁਸੀਂ ਸਾਡੇ ਮੁਸਲਿਮ ਭਰਾ ਜਿਨ੍ਹਾਂ ਦਾ ਨਾਮ ਆਉਂਦਾ, ਦੋਵਾਂ ਦੇ ਨਾਮ ਖਾਨ ਆਉਂਦਾ ਹੈ, ਸ਼ਾਹਰੁਖ ਖਾਨ ਔਰ ਦਲੀਪ ਕੁਮਾਰ ਜੀ। ਆਓ ਜੀ ਅਸੀਂ ਚੱਲਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ, ਫਿਰ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰਦੇ ਚੱਲੋ। ਅਸੀਂ ਸ਼ਾਹਵਲੀ ਕਤਾਲ ਪਹੁੰਚੇ ਹੋਏ ਹਾਂ, ਔਰ ਗਲੀ ਜਿਹੜੀ ਹੈ ਸ਼ਾਹਵਲੀ ਕਤਾਲ ਹੈ, ਔਰ ਮੁਹੱਲਾ ਜਿਹੜਾ ਕਿੱਸਾ ਖਵਾਨੀ ਬਾਜ਼ਾਰ ਹੈ, ਪਿਸ਼ਾਵਰ ਦੇ ਅੰਦਰ ਹਾਂ ਅਸੀਂ ਜੀ, ਔਰ ਅਸੀਂ ਤੁਹਾਨੂੰ ਸ਼ਾਹਰੁਖ ਖਾਨ ਦਾ ਐਨਸੈਸਟਰਲ ਹਾਊਸ ਦਿਖਾਉਣ ਲਈ ਜਾ ਰਹੇ ਹਾਂ। ਫਿਲਮ ਸਟਾਰ ਜੀ ਹਾਂ ਜੀ, ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ ਤੋ ਕਦੀ ਕਦੀ, ਕਿਰਨ, ਠੀਕ ਹੈ ਜੀ। ਇਹ ਘਰ ਹੈ ਜੀ, ਇਹ ਦੇਖ ਲਓ ਜੀ ਤੁਸੀਂ, ਐਨਸੈਸਟਰਲ ਹਾਊਸ ਆਫ ਸ਼ਾਹਰੁਖ ਖਾਨ ਫਿਲਮ ਸਟਾਰ। ਨੂਰਜਹਾਨ ਮੁਨੀ, ਜਨਰਲ ਕੌਂਸਲਰ, UC 16, ਅੰਡਰ ਸ਼ਹਿਰ, ਸਿਟੀ ਡਿਸਟ੍ਰਿਕਟ, ਗੌਰਮੈਂਟ, ਪਿਸ਼ਾਵਰ। ਇਹ ਇਹਨਾਂ ਦੀ ਕਜ਼ਨ ਜਿਹੜੀ ਹੈ ਇੱਥੇ ਰਿਹਾਇਸ਼ ਪਜ਼ੀਰ ਹੈ ਜੀ, ਉਹੀ ਪ੍ਰੀ ਪਾਰਟੀਸ਼ਨ ਬਣੀ ਹੋਈ ਬਿਲਡਿੰਗ, ਇਹਨਾਂ ਦੇ ਪੁਰਖਾਂ ਦੀ ਗਲੀ ਸ਼ਾਹਵਲੀ ਕਤਾਲ, ਕਿੱਸਾ ਖਵਾਨੀ ਬਾਜ਼ਾਰ, ਪਿਸ਼ਾਵਰ, ਔਰ ਹਾਊਸ ਆਫ ਸ਼ਾਹਰੁਖ ਖਾਨ ਜਿੱਥੇ ਉਹਨਾਂ ਦੇ ਗ੍ਰੈਂਡ ਪੇਰੈਂਟਸ ਰਹਿੰਦੇ ਸਨ ਪਿਸ਼ਾਵਰ ਦੇ ਅੰਦਰ। ਅਸੀਂ ਉਸ ਜਗ੍ਹਾ ਦੇ ਉੱਤੇ ਖਲੋਤੇ ਹੋਏ ਹਾਂ, ਵੀਰ ਜੀ ਪਕੜੇ ਜਾ ਰਹੇ। ਹਾਂਜੀ ਜੀ, ਲਓ ਜੀ ਅੱਜ ਦੀ ਸਭ ਤੋਂ ਵੱਡੀ ਸਾਡੀ ਐਂਟਰੀ ਜਿਹੜੀ ਹੈ ਉਹ ਇਹ ਹੈ ਕਿ ਤੁਹਾਡਾ ਬਾਬਾ ਰੇਡੀਓ ਵਾਇਸ ਆਫ ਪੰਜਾਬ USA ਨੂੰ ਲੈ ਕੇ ਅੱਜ ਪਹੁੰਚ ਗਿਆ ਉਸ ਜਗ੍ਹਾ ਦੇ ਵਿੱਚ, ਉਸ ਮੁਹੱਲੇ ਦੇ ਅੰਦਰ ਜਿੰਨੇ ਇੰਡੀਅਨ ਫਿਲਮ ਇੰਡਸਟਰੀ ਨੂੰ, ਬਾਲੀਵੁੱਡ ਨੂੰ ਜਿਹਦਾ ਚਰਚਾ ਪਾਕਿਸਤਾਨ ਵਿੱਚ ਹੈ ਅਤੇ ਹਿੰਦੁਸਤਾਨ ਵਿੱਚ ਹੀ ਹੈ, ਪੂਰੀ ਦੁਨੀਆ ਦੇ ਵਿੱਚ ਹੈ ਬਾਲੀਵੁੱਡ ਦਾ ਚਰਚਾ, ਅਤੇ ਉਹਦੇ ਜਿਹੜੇ ਦੋ ਸ਼ਾਈਨਿੰਗ ਸਟਾਰ ਜਿਹੜੇ ਨੇ, ਇੱਕ ਹੋ ਗਏ ਮੁਹੰਮਦ ਯੂਸਫ ਖਾਨ, ਦਲੀਪ ਕੁਮਾਰ ਸਾਹਿਬ, ਔਰ ਦੂਸਰੇ ਹੋ ਗਏ ਸ਼ਾਹਰੁਖ ਖਾਨ। ਅਤੇ ਅਸੀਂ ਅੱਜ ਖਲੋਤੇ ਹੋਏ ਹਾਂ ਸ਼ਾਹਰੁਖ ਖਾਨ ਦੇ ਘਰ ਦੇ ਬਾਹਰ, ਅਤੇ ਮੈਂ ਕਹਾਂਗਾ ਕਿ ਇਹ ਵੀਡੀਓ ਕਿਸੇ ਤਰ੍ਹਾਂ ਸ਼ਾਹਰੁਖ ਖਾਨ ਸਾਹਿਬ ਤੱਕ ਪਹੁੰਚਾ ਦੇਣਾ, ਤਾਂ ਕਿ ਆਪਣਾ ਐਨਸੈਸਟਰਲ ਹਾਊਸ ਜਿਹੜਾ, ਉਹਨਾਂ ਦੇ ਗ੍ਰੈਂਡ ਪੇਰੈਂਟਸ ਦਾ ਜਿਹੜਾ ਘਰ ਹੈ ਪਾਕਿਸਤਾਨ ਦੇ ਅੰਦਰ, ਕਿੱਸਾ ਖਵਾਨੀ ਬਾਜ਼ਾਰ ਦੇ ਅੰਦਰ, ਸ਼ਾਹ ਕਤਾਲ ਮੁਹੱਲੇ ਦੇ ਅੰਦਰ, ਉਹ ਜਗ੍ਹਾ ਜਿਹੜੀ ਹੈ ਉਹ ਤੁਸੀਂ ਦੇਖ ਰਹੇ ਹੋ। ਇਹ ਬਿਲਡਿੰਗ ਜਿਹੜੀ ਹੈ, ਇਹ ਤੁਹਾਨੂੰ ਓਲਡ ਆਰਕੀਟੈਕਚਰ ਜਿਹੜਾ ਨਜ਼ਰ ਆ ਰਿਹਾ, ਉਹ ਸਾਰਾ ਦਾ ਸਾਰਾ ਜਿਹੜਾ ਉਹ ਇਹਨਾਂ ਦੇ ਗ੍ਰੈਂਡ ਪੇਰੈਂਟਸ ਦਾ ਘਰ ਹੈ। ਯੂ ਆਰ ਵਾਚਿੰਗ ਬਾਲੀਵੁੱਡ ਸਟਾਰ ਸ਼ਾਹਰੁਖ ਖਾਨ ਹਾਊਸ, ਐਨਸੈਸਟਰਲ ਹਾਊਸ ਆਫ ਸ਼ਾਹਰੁਖ ਖਾਨ। ਮੈਂ ਤਾਂ ਉਹਨਾਂ ਨੇ ਕਹਿੰਦਾ ਕੱਕਾ ਕਿਰਨ, ਚਮਤਕਾਰ ਦੇ ਵਿੱਚ ਜੀ, ਠੀਕ ਹੈ ਜੀ। ਔਰ ਯੂ ਆਰ ਵਾਚਿੰਗ ਫਿਲਮ ਸਟਾਰ ਸ਼ਾਹਰੁਖ ਖਾਨ ਹਾਊਸ ਇਨ ਪਿਸ਼ਾਵਰ, ਪਾਕਿਸਤਾਨ। ਇਟਸ ਕਾਲਡ ਸ਼ਾਹ ਕਤਾਲ, ਵਲੀ ਕੀ ਮਜ਼ਾਰ ਹੈ, ਔਰ ਉਸਦੇ ਕੋਲ ਜਿਹੜਾ ਇਹ ਜਿਹੜੀ ਹੈ ਕਿੱਸਾ ਖਵਾਨੀ ਬਾਜ਼ਾਰ ਹੈ, ਔਰ ਤੁਸੀਂ ਦੇਖ ਰਹੇ ਹੋ ਪਿਸ਼ਾਵਰ ਦੇ ਅੰਦਰ। ਐਂਡ ਯੂ ਆਰ ਵਾਚਿੰਗ ਰੇਡੀਓ ਵਾਇਸ ਆਫ ਪੰਜਾਬ USA, ਤੁਸੀਂ USA ਰੇਡੀਓ ਵਾਇਸ ਆਫ ਪੰਜਾਬ ਤੋਂ ਇਹ ਵੀਡੀਓ ਦੇਖ ਰਹੇ ਹੋ, ਤਾਂ ਸੋ ਆਲ ਰਾਈਟਸ ਆਰ ਰਿਜ਼ਰਵ ਦਿਸ ਵੀਡੀਓ, ਸੋ ਪਲੀਜ਼ ਇਫ ਯੂ ਵਾਨਾ ਸ਼ੇਅਰ ਦਿਸ ਵੀਡੀਓ, ਪਲੀਜ਼ ਯੂਜ਼ ਅਵਰ ਰੀਅਲ ਲਿੰਕ ਆਫ ਦਾ ਜੀ ਜੀ ਜੀ
we are trying to someone ke us talk with us on this topic with the Sharad. Someone maybe Tabir ji tusi Peshawar de vich rehnde ho aur sade jehde veer ne Narinder veer ji jehde ne unna de tusi bhai vi ho chote te tusi program mera dekhde rehnde ho aksar unna de naal te bada vadhiya laga te tusi itthe ki karde ho sir hum yahan pe basically herbal medicine ka bhi kaam karte hain aur saath mein education ka bhi silsila jari rakha hua hai acha acha aap study bhi kar rahe hain aur saath bhi saath very good ji mujhe bada acha laga aaj aap se milke ji ye partition se pehle yahi ke rehne wale to yahi pe bas beta ghar mein hai koi चलो ओके ठीक है जी ठीक है जी तो पार्टीशन में क्या जी पार्टीशन से पहले यही के रहने वाले हैं ना अच्छा अच्छा तो बर्थ भी यहीं पे हुआ है तो इसलिए यहाँ पे हम रिहायश पजीर है तो बरसों से ओके जी डब महला डबगढ़ी गार्डन बिल्कुल नजदीक ही है जी आते जी तो शुरू से यही पे एजुकेशन सिस्टम चल रहा है पढ़ाई वगैरह भी यही से हुई है तो शुक्र अल्लाह का बहुत फजल है चलो जी फतेह बुला दियो वीर जी का खालसा वाह हाँ जी जी तुसी देख रहे हो रेडियो वॉइस ऑफ पंजाब यूएसए एंड वी आर शोइंग टुडे इंडियन फिल्म शाइनिंग फिल्म स्टार शाहरुख खान हाउस एक बार फिर देख लो जी यह हाउस है जी इन्हों के कजन इतने रिहायश पजीर ने इस वेले ठीक है जी इन्ना की हिस्सा पुराना बचा रब रखा जी नाल दी नाल वीडियो नू प्लीज़ शेयर कर दो जी